ਕੋਈ ਕਹਿੰਦਾ ਜੀ ਉਹ ਟੁੰਨ ਹੈ ਤਾਂ ਜੀ ਉਹ ਸਮੈਕ ਪੀਂਦਾ ਜੇ ਸਾਲਾ ਮੇਰਾ ਜਿਹੜਾ ਕਹਿੰਦਾ ਨਾ ਜੇ ਮੈਨੂੰ ਟੱਕਰ ਜੇ ਫਿਰ ਗੱਲ ਆਪਣੀ ਹੋਣ ਕਿਤੇ ਟੱਕਰ ਗਿਆ ਤਾਂ ਮੈਨੂੰ ਬੁਲਾ ਦਿਓ ਨਸ਼ਾ ਪੱਤਾ ਹਰ ਬੰਦਾ ਸਵਾਦ ਲਈ ਕਰਦਾ ਇੱਕ ਕਾਲਜ ਚ ਉਮਰ ਹੁੰਦੀ ਹੈ ਉਦੋਂ ਮੈਂ ਵੀ ਨਹੀਂ ਛੱਡਿਆ ਕੋਈ ਸਰ ਦੋਸਤੋ ਜਦੋਂ ਮਸ਼ਹੂਰ ਗਾਇਕ ਬੱਬੂ ਮਾਨ ਉੱਤੇ ਨਸ਼ਾ ਕਰਨ ਦੇ ਇਲਜ਼ਾਮ ਲਗਾਏ ਗਏ ਤਾਂ ਬੱਬੂ ਮਾਨ ਨੇ ਕੀ ਜਵਾਬ ਦਿੱਤਾ ਸੁਣ ਕੇ ਤੁਸੀਂ ਵੀ ਇੱਕਦਮ ਹੈਰਾਨ ਰਹਿ ਜਾਓਗੇ ਇਸ ਤੋਂ ਪਹਿਲਾਂ ਜੇਕਰ ਤੁਹਾਨੂੰ ਵੀ ਬੱਬੂ ਮਾਨ ਵਧੀਆ ਲੱਗਦੇ ਹਨ ਤਾਂ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਤਾਜ਼ਾ ਖਬਰਾਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਮਸ਼ਹੂਰ ਗਾਇਕ ਬੱਬੂ ਮਾਨ ਦੀ ਬਹੁਤ ਲੰਬੇ ਸਮੇਂ ਤੋਂ ਚੜ੍ਹਾਈ ਰਹੀ ਹੈ ਅਤੇ ਪੰਜਾਬੀ ਇੰਡਸਟਰੀ ਵਿੱਚ ਉਹਨਾਂ ਦਾ ਵੱਖਰਾ ਰੁਤਬਾ ਰਿਹਾ ਹੈ ਪਰ ਉੱਥੇ ਹੀ ਜਿੰਨੀ ਜ਼ਿਆਦਾ ਸ਼ੋਹਰਤ ਬੱਬੂ ਮਾਨ ਨੂੰ ਮਿਲੀ ਹੈ ਉਸ ਦੇ ਨਾਲ ਹੀ ਉਹਨਾਂ ਦੀ ਆਲੋਚਨਾ ਵੀ ਸਮੇਂ-ਸਮੇਂ ਤੇ ਹੁੰਦੀ ਹੀ ਰਹੀ ਹੈ ਜੋ ਕਿ ਹਰ ਕਿਸੇ ਦੇ ਨਾਲ ਜੁੜੀ ਰਹਿੰਦੀ ਹੈ ਦੱਸ ਦਈਏ ਕਿ ਬੱਬੂ ਮਾਨ ਉੱਤੇ ਨਸ਼ਾ ਕਰਕੇ ਗਾਉਣ ਦੇ ਇਲਜ਼ਾਮ ਵੀ ਲਗਾਏ ਗਏ ਹਨ ਕਿ ਉਹ ਨਸ਼ਾ ਕਰਕੇ ਇੰਨਾ ਜ਼ਿਆਦਾ ਟਾਈਮ ਸਟੇਜ ਉੱਤੇ ਪਰਫਾਰਮ ਕਰ ਲੈਂਦੇ ਨੇ ਪਰ ਬੱਬੂ ਮਾਨ ਨੇ ਆਪਣੀ ਇੰਟਰਵਿਊ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਠੋਕ ਕੇ ਜਵਾਬ ਦਿੱਤੇ ਇਸ ਵੀਡੀਓ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਤੇ ਭਾਜੀ ਕਈ ਵਾਰੀ ਅਫਵਾਹਾਂ ਸਾਨੂੰ ਮਿਲ ਜਾਂਦੀਆਂ ਹੈਗੀਆਂ ਮੀਡੀਆ ਦੇ ਵਿੱਚ ਗੱਲ ਕਈ ਵਾਰੀ ਪਿੱਛੇ ਉਹਦੇ ਹੋਰ ਹੁੰਦੀ ਹੈਗੀ ਆ ਮਾਨ ਨਸ਼ੇ ਨਹੀਂ ਕਰਦਾ ਇਹ ਸਭ ਗੱਲਾਂ ਨੇ ਫਜ਼ੂਲ ਆਹੋ ਪਹਿਲਾਂ ਕਈ ਸਾਲ ਲੱਗਿਆ ਦੇਖੋ ਮੈਂ ਬੜਾ ਮੈਂ ਤੁਸੀਂ ਲਿਖਿਆ ਗਾਣਾ ਬਹੁਤ ਵਧੀਆ ਤੁਹਾਡੀ ਕਲਮ ਨੇ ਲਿਖਿਆ ਤੁਹਾਡੇ ਮਨ ਵਿੱਚ ਕੋਈ ਐਸੀ ਗੱਲਬਾਤ ਆਈ ਨਹੀਂ ਮੈਂ ਕੀ ਸੋਚ ਰਿਹਾ ਤੁਹਾਡੇ ਬਾਰੇ ਕੁਝ ਗੱਲ ਸੋਚ ਰਿਹਾ ਮੈਂ ਵਜ੍ਹਾ ਦੱਸਦਾ ਕਿ ਜਦੋਂ ਤੁਸੀਂ ਸ਼ੁਰੂਆਤੀ ਦੌਰ ਹੁੰਦਾ ਨਾ ਗਾਉਣ ਦਾ ਉਦੋਂ ਬੜੀਆਂ ਅਫਵਾਹ ਉੱਡਦੀਆਂ ਹਾਂਜੀ ਜਿਵੇਂ ਜਿਵੇਂ ਤੁਹਾਡੀ ਮਸ਼ਹੂਰੀ ਵੱਧਦੀ ਜਾਂਦੀ ਹੈ ਤਾਂ ਲੋਕ ਗੱਲਾਂ ਕਰਦੇ ਆ ਕਿ ਤੁਸੀਂ ਭਾਗਾਂ ਵਾਲੇ ਵੀ ਹੁੰਦੇ ਕਿ ਤੁਹਾਡੀਆਂ ਕੋਈ ਗੱਲਾਂ ਕਰ ਰਹੇ ਆ ਨਹੀਂ ਕੌਣ ਕਿਸੇ ਨੂੰ ਕੌਣ ਕਿਸੇ ਨੂੰ ਜਾਣਦਾ ਹਾਂਜੀ ਗੱਲ ਹੀ ਨਹੀਂ ਕਰਦਾ ਹਾਂਜੀ ਉਹਦੀ ਵਜ੍ਹਾ ਇਹ ਸੀ ਕਿ ਇਹ ਆਮ ਲੱਗਦਾ ਸੀ ਕਿ ਇਹ ਬੱਬੂ ਮਾਨ ਤਾਂ ਕੋਈ ਕਹਿੰਦਾ ਕਰੇ ਇਹ ਟੁੱਲ ਹੁੰਦਾ ਜਾਂ ਸਟੇਜ ਤੇ ਚੜ੍ਹਦਾ ਤਿੰਨ ਘੰਟੇ ਉੱਤਰਦਾ ਹੀ ਨਹੀਂ ਨਸ਼ ਤੁਸੀਂ ਮੈਨੂੰ ਦੱਸੋ ਮੰਨ ਲਓ ਤੁਸੀਂ ਸ਼ਰਾਬ ਪੀਂਦੇ ਹੋ ਜਾਂ ਨਹੀਂ ਮੈਨੂੰ ਨਹੀਂ ਪਤਾ ਇੱਕ ਬੰਦਾ ਸ਼ਰਾਬ ਪੀਂਦਾ ਮੰਨ ਲਓ ਸ਼ਰਾਬ ਪੀ ਕੇ ਤਿੰਨ ਘੰਟੇ ਪਰਫਾਰਮ ਕਿਵੇਂ ਕਰ ਸਕਦਾ ਕਿਉਂਕਿ ਉਹਦਾ ਗਲਾ ਸੁੱਕ ਜੂਗਾ ਇਹ ਪਿੰਡਾਂ ਦੀ ਆਮ ਤਸਵੀਰ ਹੈ ਕੋਈ ਐਡਮਿਟ ਕਰੇ ਨਾ ਕਰੇ ਕੈਮਰੇ ਤੇ ਨਾਟਕ ਕਰੇ ਤਾਂ ਵੱਖਰੀ ਗੱਲ ਹੈ ਮੈਨੂੰ ਲੱਗਦਾ ਮੈਨੂੰ ਛੱਡ ਕੇ 90% ਗਾਇਕ ਰੋਜ਼ ਰਾਤ ਨੂੰ ਗੁੱਟ ਹੁੰਦੇ ਹੋਣੇ ਪਰ ਉਹ ਬਾਹਰ ਆ ਕੇ ਦੰਦ ਕੱਢ ਕੇ ਸਵੇਰੇ ਕਹਿੰਦਾ ਨੋ ਮੈਂ ਤਾਂ ਟੱਚ ਵੀ ਨਹੀਂ ਕਰਦਾ ਜੀ ਉਹਦੀ ਵਜ੍ਹਾ ਕੀ ਹੁੰਦੀ ਹੈ ਕਿ ਐਡਮਿਟ ਨਹੀਂ ਕਰਦੇ ਜਦੋਂ ਤੁਸੀਂ ਪੜ੍ਹਦੇ ਹੁੰਦੇ ਕਾਲਜ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਭਾਰੂ ਹੁੰਦੀਆਂ ਹਰ ਇਨਸਾਨ ਤੇ ਮੰਨ ਲਓ ਤੁਸੀਂ ਹੋਸਟਲ ਰਹਿੰਦੇ ਹੋ ਹੋਸਟਲ ਚ ਕੀ ਹੁੰਦਾ ਉਹ ਕਹਿੰਦੇ ਵੀ 5 ਬੰਦੇ 10 ਇਕੱਠੇ ਹੋ ਗਏ ਉਹ ਕਹਿੰਦੇ ਵੀ 10-10 ਰੁਪਏ ਪਾਓ ਹਾਂਜੀ ਹਾਂਜੀ ਸ਼ਰਾਬ ਲਿਓ ਇਹ ਕਹਿੰਦੇ ਆ ਨਾ ਆਮ ਹਾਂਜੀ ਕਹਿੰਦੇ ਹੁੰਦੇ ਨਾ ਹੁਣ ਜਿਹੜਾ ਨਹੀਂ ਪੀਂਦਾ ਉਹ ਕਹਿੰਦੇ ਵੀ ਪੈਸੇ ਦੇ ਅੱਛਾ ਉਹ ਕਹਿੰਦਾ ਲੈ ਲਓ ਜਦੋਂ ਨਹੀਂ ਪੀਂਦਾ ਫਿਰ ਉਹ ਜਦੋਂ ਇਕੱਠੇ ਹੁੰਦਾ ਫਿਰ ਉਹਦੇ ਮੂੰਹ ਚ ਪਾਉਂਦੇ ਹਾਂ ਮਿੱਤਰ ਸੋ ਇਸ ਤਰ੍ਹਾਂ ਦੀਆਂ ਹਰਕਤਾਂ ਹਰ ਬੰਦੇ ਦੀ ਜ਼ਿੰਦਗੀ ਬਣਦੀਆਂ ਬਟ ਜਦੋਂ ਮੈਨੂੰ ਲੱਗਦਾ ਕਿ ਤੁਸੀਂ ਪ੍ਰੋਫੈਸ਼ਨ ਚ ਆ ਜਾਂਦੇ ਹੋ ਫਿਰ ਬੜੇ ਜ਼ਿੰਮੇਵਾਰ ਬਣ ਜਾਂਦੇ ਹੋ ਮੈਨੂੰ ਤਾਂ ਲੱਗਦਾ ਨਹੀਂ ਕਿ ਮੇਰਾ ਮੰਤਵ ਇਹੀ ਸੀ ਕਿ ਤੁਹਾਨੂੰ ਏਦਾਂ ਲੱਗਦਾ ਕਿ ਇਹਦੇ ਨਾਲ ਕੀ ਗਲਤ ਮੈਸੇਜ ਆਉਂਦਾ ਮੰਨ ਲਓ ਕਿਸੇ ਨੂੰ ਲੱਗਦਾ ਕਿ ਮੈਂ ਸ਼ਰਾਬ ਪੀਣਾ ਮੈਨੂੰ ਚਾਹੁਣ ਵਾਲਾ ਕੋਈ ਗੀਤ ਸੁਣ ਰਿਹਾ ਉਹਨੂੰ ਲੱਗੂਗਾ ਵੀ ਜਿਹਨੂੰ ਆਪਾਂ ਸੁਣਦਾ ਬਹੁਤ ਪੈਗ ਲਾਉਂਦਾ ਆਪਾਂ ਵੀ ਲਾਈਏ ਫਿਰ ਇਹ ਨਹੀਂ ਹੋਣੀ ਚਾਹੀਦੀ ਅਲਾਮਤ ਬੱਬੂ ਮਾਨ ਦਾ ਕਹਿਣਾ ਹੈ ਕਿ ਨਸ਼ਾ ਕਰਕੇ ਕੋਈ ਵੀ ਇੰਨਾ ਲੰਬਾ ਟਾਈਮ ਸਟੇਜ ਉੱਤੇ ਕਦੇ ਗਾ ਨਹੀਂ ਸਕਦਾ ਕਿਉਂਕਿ ਥੋੜੀ ਦੇਰ ਵਿੱਚ ਹੀ ਤੁਹਾਡਾ ਗਲਾ ਸੁੱਕ ਜਾਊ ਉਹਨਾਂ ਨੂੰ ਕ੍ਰਿਟਿਸਾਈਜ਼ ਕਰਨ ਵਾਲਿਆਂ ਨੂੰ ਬੱਬੂ ਮਾਨ ਨੇ ਠੋਕਵਾਂ ਜਵਾਬ ਦਿੱਤਾ ਕਿ ਜਦ ਦਮ ਹੈ ਤਾਂ ਮੇਰੇ ਬਰਾਬਰ ਆਓ ਆਪਾਂ ਟੈਸਟ ਕਰਵਾ ਕੇ ਗਾਉਂਦੇ ਹਾਂ ਤਾਂ ਦੋਸਤੋ ਤੁਹਾਨੂੰ ਕੀ ਲੱਗਦਾ ਹੈ ਕਿ ਸੱਚ ਵਿੱਚ ਹੀ ਬੱਬੂ ਮਾਨ ਨਸ਼ਾ ਕਰਕੇ ਗਾਉਂਦੇ ਹੋਣਗੇ ਜਾਂ ਇਹ ਸਿਰਫ ਇੱਕ ਅਫਵਾਹ ਹੀ ਹੈ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ ਧੰਨਵਾਦ ਫਿਰ ਮਿਲਾਂਗੇ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ